अस्सलाम वालेकुम, सत श्री अकाल, प्रणाम जी। एक पिंड पंजाब दा चैनल ते तुसी पार्टीशन स्टोरियां भी देखते हो, बाबे फकीरिए बाबे बंब दियां स्टोरियां भी, गल्लां बातां मिठियां सलूनियां वह भी सुनते हो। अज साडे नाल जी साडे एक होर मित्र चौरी कदीर गुजर साहब वो मौजूद ने, उन्हां को भी इस तरह दियां मिठियां सलूनियां हैगियां, अज वह भी तुहानू असीं सुणावांगे। तो तुसी कमेंट्स दे विच सानू जरूर दसना कि तुहानू इन्हां दियां गल्लां किस तरह लगियां जी। अस्सलाम वालेकुम, मैं जी कदीर गुजर, एक पिंड पंजाब दे जिन्ने भी मित्र वेली है जी, सारे अस्सलाम वालेकुम, सत श्री अकाल, नमस्ते आदाब। मैं जी धन्यवाद हाँ जी, शुक्रगुजार हाँ जी नासर किसाने का, कि अज उन्होंने मैनू मौका दिता वा, तो मैं थोनों कुछ चंद गल्लां सुनावांगा ते चंगियां लगियां ते माशाल्लाह तुसी कमेंट विच दस्सियो फिर ते गाड़ी फिर होर भी थोनों सुनावांगे। तो गल है कि जी ये जो अज का कानून चल रहा वा, इदा कुछ पहले भी कानून इदा ही सी, जिहड़े पहले बादशाह गुजरे आ ना उन्हां दे कानून भी अज दे कानून नाल तकरीबन रलदे मिलदे सी। चार चोर सी किसी दे घरे ना चोरी करन आए, उन्हां दा थोनों मैं वाकया सुणाउंदा वां। एक पीर ते एक मरीज सी, वो दोनों जा रहे एक बस्ती च, एक चक च आ गए आ एक पिंड च, उत्थे उन्होंने देखिया कि उत्थे हर शै दा इक्को ही रेट आ, यानी देसी घे भी 1 रुपये किलो, डालटा भी 1 रुपये किलो, बड़ा गोश्त भी 1 रुपये किलो, छोटा गोश्त भी 1 रुपये किलो, हर शाय 1 रुपये किलो। मिसाल दे रहा वा, वो मरीज ने कहा भी बा अपना पीर साहब मैं तो इतने रहना वा, डंड शंड मार के जरा मैं अपनी बाडी शाडी बनानी है। हाँ पीर जरा मरीज से जरा सुखा सड़िया कमजोर जहा जिदा का मैं वा तो वो पीर ने कहा बच्चा गल सुन, जिथे ना हर शायद इको रेट हो उत्थे नहीं रही, उत्थे अंधा कानून हुंदा वा, इत्थे मैनू कानून सही नहीं लगता। हाँ नेर नगरी भी इत्थे जिहदी धौण मोटी उहनू फांसी आ। उहने कहा नहीं वीर साहब तुसी जाओ, मैं तो ना इत्थे चादर रह के अपनी वाडी शाडी बनाउणी आ। भाजी पीर चला गया, वो उत्थे खाण पीण लग गया। अच्छा भाई जान, उन्होंने जो देखिया ना पीर चला गया, मरीज रह गया, मरीज ने बाबा जी करता खाना शुरू है, दे तेरे तगड़ा दे रहा, बड़ा गोश्त भी देसी घे भी हर शै कर, मरीज चंगा सह ना लगा हो गया, पल गया जी पूरा। उत्थे भाईजान चोरी हो गई पिंड च, चार चोर आए चोरी करन, जिस घर चोरी करना है ना चोर, उन्होंने छत सी बालियां दी कमजोर, छत डिग गई, चोर मर गए भाजी, बिचो दो चोर मर गए, बाकी जख्मी हो गए। वो चोरों के घरदियां ने भाजी वो घर वाले परचा कराता भी साढ़े बंदे मर गए इन्हां दे घर चोरी करन आए। उस टाइम वक्त जिहड़ा हाकम सी बादशाह सी वो को चल गए जी, बादशाह ने कहा भी तो माड़ी हुई आ चोरी करन, तुहाडे घर बंदे गए होण ते उन्होंने घर के बंदे चोर मर गए, तो वाकई बुलाओ घर वालों नूं। भाजी घर वालों की पेशी हो गई, घर वालों बुला लिया, घर वाले आ गए, हाँ जी तुहाडे घर चोरी चोर करन आए सी मर गए आ, तुहानूं फांसी देनी है। वो कहिंदे बादशाह सलामत, साडा कसूर कोई नहीं हैगा, एक कसूर आ मिस्त्री का, उन्हें पतला गारा लाया वा तो इट्टा ने नहीं पकड़ की, तो वह डिग गए ता करके साडा कसूर कोई नहीं। उन्हें कहा अच्छा, उन्हें कहा फिर मिस्त्री नूं बुलाओ। जो आया ना बाबा जी मिस्त्री, मिस्त्री कहिंदा हाँ भी तू मकान नूं बड़ा कच्चा मसाला लाया, सीमेंट इट्टा गारा लाया पतला, तो छत डिग गई है, तो बंदे मर गए, तैनूं फांसी होनी है। वो कहिंदा बादशाह मेरा कसूर कोई नहीं है, जिहड़ा मेरा मजदूर सी ना उन्हें ना गारे च पानी बड़ा पाता सी। वो कहिंदा फिर तुसीं इदां करो, बादशाह कहिंदा मजदूर नूं बुलाओ। आ जिवें अज तरीकां पै रहियां होंदियां वा, तरीकां तरीक ते तरीक, कोर्ट ते कोर्ट है, फैसला कोई नहीं हुंदा, उस हिसाब नाल तकरीबन इस गेम चलती सी उदों भी। वो भाजी मजदूर आया, मजदूर कहिंदा भाजी बादशाह मेरा कसूर कोई नहीं हैगा, मैं पानी की मशक पा रहा सी, एक हाथी आया उधरों, वो हाथी मेरे वालों भज्जिया ते मेरे को मशक डिग गई, पानी पै गया ज़्यादा। बादशाह ने कहा भी ऐं करो हाथी वालों बुलाओ। वो जो हाथी वालों बुलाया ना बादशाह, कहते भी इनू फांसी दे देनी है। वो कहिंदा बादशाह एक मेरी गल सुन लो, मेरा कसूर कोई नहीं, मैं हाथी अपना लैके आ रहा सी, एक औरत निकली वो पाया सी बहुत जेवर, वो जेवर ने खड़के ने ना यानी खड़का होया, मेरा हाथी डर गया, हाथी डर के भज्जिया, तो इस बंदे को मशक डेगी कसूर उस बुढ़ी का जिन्हें जेवर पाया। उन्होंने बादशाह ने कहा भी ठीक आ, तुसी उस बुढ़ी नूं बुलाओ।
ਉਹਨੂੰ ਫਾਂਸੀ ਦੇ ਦਿਓ। ਬੁੜੀ ਆ ਗਈ ਜੀ, ਤਰੀਕਾਂ ਪੈ ਰਹੀਆਂ ਹੁਣ ਦੇਖੋ, ਬੁੜੀ ਆ ਗਈ ਕਹਿੰਦੇ ਵੀ ਹਾਂ ਵੀ ਤੈਨੂੰ ਹੈ। ਮੈਂ ਕਿਹਾ ਜੀ ਜਿੱਦਾਂ ਦਾ ਅੱਜ ਇਨਸਾਫ ਹੁੰਦਾ ਉਦੋਂ ਦਾ ਉਦੋਂ ਹੋ ਰਿਹਾ ਸੀ। ਅੱਛਾ ਬਾਬਾ ਜੀ ਉਹ ਦੇਖੋ ਬੁੜੀ ਆ ਗਈ, ਉਹ ਕਹਿੰਦੀ ਬਾਦਸ਼ਾਹ ਮੇਰਾ ਕਸੂਰ ਕੋਈ ਨਹੀਂ ਹੈਗਾ, ਇਹ ਕਸੂਰ ਆ ਸੁਨਿਆਰੇ ਦਾ, ਜਿਹਨੇ ਸੋਨੇ ਵਿੱਚ ਨਾ ਗਿਲਟ ਜ਼ਿਆਦਾ ਪਾਲਤਾ, ਸੋਨੇ 'ਚ ਗਿਲਟ ਜ਼ਿਆਦਾ ਪਾਤਾ, ਉਹਦੀ ਵਜ੍ਹਾ ਨਾਲ ਸੋਨਾ ਖੜਕਦਾ ਬਹੁਤ ਆ। ਜਦੋਂ ਮੈਂ ਕਹਿੰਦੀ ਤੁਰਦੀ ਫਿਰਦੀ ਸੋਨਾ ਖੜਕਦਾ ਵਾ, ਆਵਾਜ਼ ਪੈਦਾ ਹੁੰਦੀ ਆ। ਬਾਈ ਉਹਨੇ ਕਿਹਾ ਵੀ ਬਾਦਸ਼ਾਹ ਨੇ ਕਿਹਾ ਵੀ ਤਰੀਕਾਂ ਪੈਣ ਡੀਆਂ ਵਾ, ਹੁਣ ਤੁਸੀਂ ਇੰਜ ਕਰਿਓ ਜਿਹੜੇ ਬੰਦੇ ਨੂੰ ਨਾ ਹੁਣ ਕਹੂਗੀ ਵੀ ਜੁਰਮਦਾਰ ਆ ਸੁਨਿਆਰਾ, ਉਹਨੂੰ ਫਾਂਸੀ ਦੇ ਦੇਣੀ ਆ, ਉਹਦੀ ਸੁਣਨੀ ਕੋਈ ਨਹੀਂ, ਵੀ ਇਹ ਸੁਨਿਆਰਾ ਫੜ ਕੇ ਨਾ ਤੁਸੀਂ ਫਾਂਸੀ ਦੇ ਦਿਓ, ਕੋਈ ਤਰੀਕ ਨਹੀਂ। ਭਾਅ ਜੀ ਬਾਦਸ਼ਾਹ ਨੇ ਇਹ ਬਾਦਸ਼ਾਹ ਦੇ ਬਿਜਲੀ ਮਸ਼ੀਨ ਨੂੰ ਇੱਦਾਂ ਕੀਤਾ, ਤੰਦੀ ਲਾਤੀ, ਕਚਹਿਰੀ ਲੱਗ ਗਈ, ਸੁਨਿਆਰਾ ਆਇਆ ਜੀ, ਸੁਨਿਆਰਾ ਆਇਆ ਭਾਅ ਜੀ, ਸੁਨਿਆਰੇ ਨੂੰ ਕੋਈ ਮਸਲਾ ਉਹਨਾਂ ਨੇ ਪੁੱਛਿਆ ਨਹੀਂ, ਟੰਗਿਆ ਜੀ ਉਹ ਤੰਦੀ ਬਣਾਈ ਹੁੰਦੀ ਹੈ ਭਾਅ ਜੀ ਗੋਲ ਜੀ, ਉਹਨੇ ਜਦੋਂ ਤੰਦੀ ਪਾਈ ਨਾ ਗਲ 'ਚ, ਉਹ ਬਜਾਏ ਗਲ ਦੇ ਸੁਨਿਆਰੇ ਦੇ ਗਿੱਟਿਆਂ 'ਚ ਚਲ ਗਈ, ਸੁੱਕਿਆ ਪਿਆ ਸੁਨਿਆਰਾ, ਯਾਨੀ ਇੰਨਾ ਕਮਜ਼ੋਰ ਸੀ ਕਿ ਤੰਦੀ ਕਦੇ ਆੜਨ ਨੂੰ ਚਾਹ ਹੀ ਹੈ ਨਹੀਂ, ਬਜਾਏ ਗਿੱਟਿਆਂ 'ਚ ਚਲ ਗਈ। ਉਹ ਕਹਿੰਦੇ ਬਾਦਸ਼ਾਹ ਸਲਾਮ, ਇਹ ਤੰਦੀ ਧੌਣ 'ਚ ਮੇਜ਼ 'ਚ ਨਹੀਂ ਆ ਰਹੀ। ਉਹ ਬਾਦਸ਼ਾਹ ਕਹਿੰਦਾ ਗੱਲ ਸੁਣੋ ਯਾਰ, ਜਿੰਨੇ ਬੰਦੇ ਬੈਠੇ ਆ ਆਹ ਜਿੰਨੇ, ਇਹਨਾਂ 'ਚੋਂ ਜਿਹਦੇ ਮੇਜ਼ ਆਉਂਦੀ ਆ ਉਹਨੂੰ ਫਾਂਸੀ ਚੱਕ ਦਿਉ। ਉਹ ਭਾਅ ਜੀ ਉੱਥੇ ਬੈਠਾ ਸੀ ਮਰੀਦ, ਉਹ ਹਾਂ ਜਿਹੜਾ ਕਹਿੰਦਾ ਸੀ ਪੀਰ ਨੇ, ਜਿਹਨੇ ਕਿਹਾ ਸੀ ਪੁੱਤ ਇੱਥੇ ਅੰਧਾ ਕਾਨੂੰਨ ਆ ਜਾ, ਉਹ ਜਿਹੜਾ ਕਹਿੰਦਾ ਸੀ ਨਹੀਂ ਜੀ ਮੈਂ ਇੱਥੇ ਖਾ ਪੀ ਕੇ ਜਾਨ ਬਣਾਉਣੀ ਆ, ਉਹ ਭਾਅ ਜੀ ਚੰਗਾ ਫਿੱਟ ਗਿਆ ਬੱਲੇ ਬੱਲੇ। ਉਹ ਜਦੋਂ ਦੇਖਿਆ ਬਾਦਸ਼ਾਹ ਦੇ ਵਜ਼ੀਰਾਂ ਨੇ ਵੀ ਬਾਦਸ਼ਾਹ ਆਹ ਬੰਦੇ ਦੇ ਮੇਜ਼ ਆ, ਕਹਿੰਦਾ ਚੱਕ ਦਿਉ ਇਹਨੂੰ, ਉਹਨੂੰ ਭਾਈ ਲਿਆਂਦਾ। ਉਹ ਭਾਈ ਪਿੱਟੇ, ਕਹਿੰਦੇ ਤੇਰੀ ਆਖਰੀ ਖਵਾਹਿਸ਼ ਕੀ ਆ? ਕਹਿੰਦਾ ਮੇਰੀ ਆਖਰੀ ਖਵਾਹਿਸ਼ ਹੈਗੀ ਆ ਕਿ ਮੇਰੇ ਤੁਸੀਂ ਨਾ ਜਿਹੜਾ ਪੀਰ ਆ ਮੈਂ ਉਹਨੂੰ ਮਿਲਣਾ ਚਾਹੁੰਦਾ। ਉਹਨੇ ਕਿਹਾ ਠੀਕ ਆ, ਨਿਕਲੇ ਭਾਅ ਜੀ ਵਜ਼ੀਰ ਉਹਦੇ, ਲੱਭਿਆ ਪੀਰ ਨੂੰ ਉਹਦਾ। ਜਦੋਂ ਪੀਰ ਆਇਆ ਨਾ, ਉਹਨੇ ਕਿਹਾ ਪੀਰ ਨੂੰ ਵੀ ਮੈਨੂੰ ਹੁਣ ਬਚਾ, ਮੈਂ ਮਰ ਗਿਆ, ਜਾਂਦਾ ਲੱਗਿਆ, ਉਹਨੇ ਕਿਹਾ ਮਰ ਗਿਆ, ਕੋਈ ਕਸੂਰ ਨਹੀਂ ਨਹੀਂ ਆਇਆ, ਫਾਂਸੀ ਲੱਗਣ ਲੱਗੀ ਆ। ਉਹਨੇ ਕਿਹਾ ਬੱਚਾ ਤੈਨੂੰ ਮੈਂ ਕਿਹਾ ਸੀ ਇੱਥੇ ਆ, ਹਾਂ ਇਹ ਅੰਧੇਰ ਨਗਰੀ ਜਿੱਥੇ ਸ਼ਾਇਦ ਇੱਕੋ ਹੀ ਰੇਟ ਹੋਵੇ ਨਾ, ਉੱਥੇ ਅੰਧਾ ਕਾਨੂੰਨ ਹੁੰਦਾ ਵਾ, ਅਤੇ ਸੱਚ ਹਾਂ ਜਿੱਥੇ ਕੋਈ ਪੁੱਛਣ ਵਾਲਾ ਨਾ ਹੋਵੇ, ਲੋਹੇ ਸੋਨੇ ਦਾ ਇੱਕੋ ਹੀ ਰੇਟ। ਉਹਨੇ ਕਿਹਾ ਹੁਣ ਮੇਰੀ ਜਾਨ ਬਚਾ। ਉਹਨੇ ਕਿਹਾ ਹੁਣ ਇੱਕ ਤਰੀਕਾ ਵਾ, ਉਹਨੇ ਕਿਹਾ ਫਟ ਤੇਲਾ ਤੰਦੀ ਲਮਕੀ ਦੀ ਫਾਂਸੀ ਵਾਲਾ ਫੰਦਾ, ਵੀ ਉੱਧਰ ਨੂੰ ਮੈਂ ਭੱਜਣਾ ਭੱਜ ਭੱਜ ਕੇ, ਉੱਧਰੋਂ ਮੈਨੂੰ ਫੜ ਕੇ ਤੂੰ ਭੱਜਣਾ ਵਾ। ਹਾਂ ਉਹ ਕਹਿੰਦਾ ਮੈਂ, ਉਹਨਾਂ ਨੇ ਭਾਅ ਜੀ ਇਹੀ ਕੀਤਾ, ਚੋਰੀ ਬੜਾ ਪੀਰ ਸੀ ਨਾ ਉਹ ਭੱਜਿਆ ਭੱਜ ਕੇ, ਮੈਨੂੰ ਦੋ ਫਾਂਸੀ, ਮੈਂ ਫਾਂਸੀ ਲੈਣੀ ਆ। ਉਹ ਪੀਰ ਮਰੀਦ ਉਹਦਾ ਉਹਨੂੰ ਕਹੇ ਮੈਂ ਲੈਣੀ ਆ। ਭਾਅ ਜੀ ਆਪਸ ਵਿੱਚ ਇੱਕ ਦੂਜੇ ਨੂੰ ਭੱਜ ਨੱਠ ਜਾਣ ਲੱਗੇ ਆ। ਬਾਦਸ਼ਾਹ ਉਹਨੇ ਬਾਦਸ਼ਾਹ ਬੈਠਾ ਦੇਖਣ ਲੱਗਿਆ ਨਜ਼ਾਰਾ, ਵੀ ਬੰਦੇ ਯਾਰ ਮੌਤ ਨੂੰ ਡਰਦੇ ਨਹੀਂ, ਭੱਜ ਭੱਜ ਜਾਣ ਲੱਗੇ ਆ, ਗੱਲ ਕੀ ਆ? ਬਾਦਸ਼ਾਹ ਕਹਿੰਦਾ ਵੀ ਗੱਲ ਸੁਣੋ, ਵੀ ਤੁਹਾਨੂੰ ਡਰ ਨਹੀਂ ਲੱਗਦਾ? ਉਹ ਕਹਿੰਦੇ ਨਾ, ਸਾਨੂੰ ਤਾਂ ਜੰਨਤ ਦੀਆਂ ਹੂਰਾਂ, ਜੰਨਤ ਦੇ ਮਹੱਲ, ਬਾਗਾਤ ਦਿਖਣ ਲੱਗੇ ਆ, ਮੇਵੇ ਨਜ਼ਰ ਆਉਣ ਲੱਗੇ ਆ। ਬਾਦਸ਼ਾਹ ਕਹਿੰਦਾ ਹੈ? ਕਹਿੰਦਾ ਤੁਸੀਂ ਮੈਨੂੰ ਤਾਂ ਦਿਖਾਓ, ਮੈਂ ਵੀ ਦੇਖਣਾ ਚਾਹੁੰਦਾ ਵਾਂ। ਉਹ ਪੀਰ ਨੇ ਆਪਣੇ ਮਰੀਜ਼ ਨੂੰ ਕਹਿਤਾ ਵੀ ਗੱਲ ਸੁਣ ਲਾ, ਜਦੋਂ ਬਾਦਸ਼ਾਹ ਨੇ ਤੰਦੀ 'ਚ ਦੇ ਰਿਹਾ ਨਾ ਆਪਣਾ ਸਿਰ, ਆ ਕਲੱਚ ਖਿੱਚ ਦੇਣਾ ਆਪਾਂ, ਬਸ ਇੱਥੇ ਕੋਈ ਕਾਨੂੰਨ ਨਹੀਂ ਹੋਣਾ, ਆ ਜਿਵੇਂ ਫੈਸਲਾ ਹੋ ਗਿਆ ਕੋਈ ਕਾਨੂੰਨ ਨਹੀਂ ਹੋਣਾ। ਉਹਨੇ ਕਿਹਾ ਅੱਛਾ, ਉਹੀ ਗੱਲ ਕੀਤੀ ਭਾਅ ਜੀ। ਬਾਦਸ਼ਾਹ ਕਹਿੰਦਾ ਮੈਨੂੰ ਦਿਖਾਓ ਜ਼ਰਾ ਯਾਰ, ਮੈਂ ਵੀ ਜੰਨਤ ਦੀ ਹੋਰਾਂ ਦੇਖਣੀਆਂ। ਬਾਦਸ਼ਾਹ ਹੋਇਆ ਗਾਂਹ ਨੂੰ, ਬਾਦਸ਼ਾਹ ਨੇ ਜਦੋਂ ਗਲ 'ਚ ਪਾਈ ਨਾ ਤੰਦੀ, ਮਰੀਜ਼ ਨੇ ਕਲੱਚ ਖਿੱਚਤਾ, ਬਾਦਸ਼ਾਹ ਟੰਗਤਾ, ਸੋਰੀ ਬਾਦਸ਼ਾਹ ਟੰਗਤਾ ਜੀ ਫਾਂਸੀ। ਯਾਨੀ ਦੇਖ ਲਓ, ਮੈਂ ਸੋਚਦਾ ਵੀ ਜਿੱਦਾਂ ਦੇ ਮਸਲਨ ਉਦੋਂ ਇੱਦਾਂ ਦੇ ਫੈਸਲੇ ਸੀ, ਅੱਜ ਵੀ ਦੇਖੀਏ ਨਾ, ਅੱਜ ਵੀ ਮਾੜੇ ਬੰਦਾ ਕੋਈ ਨਜਾਇਜ਼ ਜਿਹੜੇ ਫੈਸਲੇ ਹੁੰਦੇ ਆ, ਵਿਚਾਰਾ ਕਚਹਿਰੀਆਂ ਧੱਕੇ ਖਾ ਖਾ ਕੇ। ਇਨਸਾਫ ਦੇਖੋ ਨਾ, ਜਿੱਦਾਂ ਸਾਡੇ ਮਸਲਾ ਮੀਰ ਅਲ ਮੋਮਿਨ ਹਜ਼ਰਤ ਉਮਰ ਫੁਕਰ ਜੀ ਤਾਲਾ ਸੀ, ਉਹਨਾਂ ਨੇ ਇਨਸਾਫ ਕੀਤਾ, ਉਹਨਾਂ ਵਰਗਾ ਇਨਸਾਫ ਅਸੀਂ ਕਹਿੰਦੇ ਅੱਜ ਵੀ ਦੁਨੀਆਂ 'ਤੇ ਆ ਜਾਵੇ, ਅੱਜ ਵੀ ਦੁਨੀਆਂ ਦੇ ਜਿੰਨੇ ਵੀ ਮੁਸਲਮਾਨ ਗੈਰ ਮੁਸਲਮ ਜਿੰਨੇ ਵੀ ਆ, ਉਹਨਾਂ ਦੇ ਇਨਸਾਫ ਨੂੰ ਮੰਨਦੇ ਆ। ਹਾਂ ਯਾਰ ਇੱਕ ਵਾਕਿਆ ਹੋਰ, ਇਹ ਤਾਂ ਵਾਕਿਆ ਖੁਦ ਮੈਂ ਨਾ ਆਪਣੇ ਯਾਨੀ ਕੰਨੀ ਸੁਣਿਆ ਵਾਂ। ਮੇਰੇ ਪਿੰਡ ਦਾ ਇੱਕ ਬਾਬਾ ਵਾ ਜੀ, ਮੈਂ ਉਹਦਾ ਨਾਂ ਨਹੀਂ ਲੈਣਾ ਹੈਗਾ, ਕਿਤੇ ਗੁੱਸਾ ਹੀ ਕਰ ਲਵੇ, ਅਤੇ ਲੇਕਿਨ ਲੁਹਾਰ ਆ ਜ਼ਾਤ ਦਾ ਉਹ। ਉਹਦੀ ਉਮਰ ਤਕਰੀਬਨ ਇਸ ਟਾਈਮ 120 ਸਾਲ ਆ। ਨਾਸਰ ਕਿਸਾਨਾ ਸਾਹਿਬ, ਮੇਰੀ ਰਿਕੁਐਸਟ ਆ ਕਿ ਉਹ ਵੀ ਜਾਣ, ਉਹਨਾਂ ਕੋਲ ਇੰਟਰਵਿਊ ਵੀ ਲੈਣਾ ਵਾ, ਉਹਨਾਂ ਦੇ ਮਾਸ਼ਾਅੱਲਾ ਬੜਾ ਕੁਝ ਜਾਣਦੇ ਆ ਉਹ ਆਪਣੇ ਪਿੰਡ ਬਾਰੇ ਪਿੱਛੋਂ, ਅਤੇ
ਇਨਸ਼ਾ ਅੱਲਾ ਜਦੋਂ ਆ ਟਾਈਮ ਬਣਿਆ ਤਾਂ ਜ਼ਰੂਰ ਨਾਸਰ ਸਾਹਿਬ ਨੂੰ ਲੈ ਕੇ ਜਾਵਾਂਗੇ। ਉਹਨਾਂ ਨੇ ਮੈਨੂੰ ਵਾਕਿਆ ਸੁਣਾਇਆ ਜੀ ਇੱਕ, ਉਹ ਕਹਿੰਦੇ ਮੈਂ ਮਰੱਬੇ ਪਿਆ ਵਾਂ ਦੁਪਹਿਰ ਨੂੰ ਆਪਣੇ ਡੇਰੇ, ਉੱਥੇ ਮੰਜੀ 'ਤੇ ਪਿਆ, ਨਾਲ ਡੰਗਰ ਬੰਨੇ ਸੀ ਉਹਨੇ। ਉਹ ਕਹਿੰਦਾ ਮੈਂ ਪਿਆ ਤਾਂ ਇੱਕ ਨਿਓਲਾ ਨਹੀਂ ਹੁੰਦਾ ਨਿਓਲਾ, ਕਹਿੰਦਾ ਮੇਰੇ ਮੈਂ ਪਿਆ ਤਾਂ ਮੇਰੇ ਕੋਲ ਆ ਕੇ ਨਾ ਚੁੱਚ ਚੁੱਚ ਕਰਨ ਲੱਗ ਗਿਆ, ਆਪਣੀ ਆਵਾਜ਼ ਜਿਵੇਂ ਨਾ ਕਰਦੇ ਹੁੰਦੇ ਆ, ਸ਼ੋਰ ਜਿਹਾ ਮਚਾਉਣ ਲੱਗ ਗਿਆ, ਬੋਲਣ ਲੱਗ ਗਿਆ। ਕਹਿੰਦਾ ਮੈਂ ਉਹਨੂੰ ਨਾ ਐਂ ਦਬਕਾ ਮਾਰਿਆ, ਭੱਜ ਗਿਆ, ਉਹ ਡਰ ਗਿਆ, ਐਮ ਕੀਤਾ ਛਿਸ਼ ਕਰਕੇ, ਕਹਿੰਦਾ ਭੱਜ ਗਿਆ। ਕਹਿੰਦਾ ਫਿਰ ਮੈਂ ਪਿਆ ਵਾਂ ਅਤੇ ਫਿਰ ਕਹਿੰਦਾ ਆਇਆ, ਕਹਿੰਦਾ ਫਿਰ ਆ ਕੇ ਉਹਨੇ ਛੁੱਛ ਛੁੱਛ ਕੀਤਾ ਐਂ ਕਰਕੇ, ਮੈਂ ਕਹਿੰਦਾ ਦੇਖਿਆ, ਮੈਂ ਫਿਰ ਕਹਿੰਦਾ ਭਜਾਇਆ। ਕਹਿੰਦਾ ਉਹ ਤਿੰਨ ਦਫ਼ਾ ਹੀ ਆਇਆ, ਮੈਂ ਤਿੰਨ ਦਫ਼ਾ ਭਜਾਇਆ। ਮੈਂ ਕਿਹਾ ਅੱਛਾ। ਮੁੜ ਕੇ ਕਹਿੰਦਾ ਮੈਂ ਉੱਠ ਕੇ ਬੈਠਾ, ਉਹ ਕਹਿੰਦਾ ਨਿਓਲਾ, ਕਹਿੰਦਾ ਉਹ ਦੇਖਣ ਲੱਗਿਆ ਮੇਰੇ ਵੱਲ, ਕਹਿੰਦਾ ਮੈਂ ਉੱਠ ਕੇ ਅੱਖਾਂ 'ਚ ਅੱਖਾਂ ਪਈਆਂ, ਕਹਿੰਦਾ ਉਹਨੇ ਪੂਛ ਮਾੜੀ ਹਿਲਾਈ, ਪੂਛ ਲਾ ਕੇ ਇਸ਼ਾਰਾ ਕੀਤਾ, ਨਾਲੇ ਮੈਂ ਕਹਿੰਦਾ ਮੈਂ ਧੌਣ ਹਿਲਾਈ ਉਹਨੇ, ਇੱਧਰ ਨੂੰ ਆ। ਕਹਿੰਦਾ ਮੇਰੇ ਜੇ ਨੇ ਕੰਮ ਕੀਤਾ ਵੀ ਇਹ ਮੈਨੂੰ ਸੱਦ ਰਿਹਾ। ਮੈਂ ਕਿਹਾ ਅੱਛਾ। ਮੈਂ ਕਿਹਾ ਯਾਰ ਜਦੋਂ ਬੰਦਾ ਉਹ ਗੱਲ ਸੁਣਾ ਰਿਹਾ ਸੀ ਨਾ, ਅਸੀਂ ਹੈਰਾਨ ਸੀ ਵੀ ਯਾਰ ਇਹ ਵੀ ਵਾਕਿਆ ਹੋਊਗਾ, ਪਰ ਅਸੀਂ ਕਿਹਾ ਸ਼ਾਇਦ ਹੋ ਸਕਦਾ ਭਾਜੀ, ਜਾਨਵਰ ਆ ਉਹ ਵੀ, ਨਿਓਲਾ ਆ ਉਹਨੂੰ, ਜਾਨਵਰ ਨੂੰ ਦਿੱਤੀ ਜਾਂਦਾ ਨੇ ਅਕਲ। ਉਹ ਭਾਜੀ ਕਹਿੰਦਾ ਮੈਂ ਮਗਰ ਤੁਰ ਪਿਆ ਉੱਠ ਕੇ, ਜਦੋਂ ਕਹਿੰਦਾ ਮੈਂ ਮਗਰ ਤੁਰਿਆ ਨਾ ਉੱਠ ਕੇ ਜਨਾਬੇ ਵਾਲਾ, ਕਹਿੰਦਾ ਅੱਗੇ ਖਾਲਾ ਸੀ ਪਾਣੀ ਵਾਲਾ ਕੱਚਾ, ਉਹ 'ਚ ਕਹਿੰਦਾ ਉਹਦਾ ਬੱਚਾ ਡਿੱਗਿਆ ਸੀ, ਦੇਖੋ ਨਾ। ਕਹਿੰਦਾ ਮੈਂ ਸੋਟੀ ਨਾਲ ਉਹਦਾ ਬੱਚਾ ਕੱਢਤਾ, ਕਹਿੰਦਾ ਮੈਂ ਪੈ ਗਿਆ ਆ ਕੇ, ਕਹਿੰਦਾ ਜਦੋਂ ਪਿਆ ਨਾ ਆ ਕੇ, ਕਹਿੰਦਾ ਬਾਅਦ 'ਚ ਨਿਓਲਾ ਫਿਰ ਆਇਆ, ਕਹਿੰਦਾ ਨਿਓਲਾ ਆ ਕੇ ਨਾ ਭਾਜੀ ਛਿਸ਼ ਕੀਤਾ ਉਹਨੇ, ਅਤੇ ਮੁੜ ਕੇ ਆ ਕੇ ਮੈਨੂੰ ਨਾ ਐਂ ਪੂਛ ਨਾਲ ਸਲਾਮ ਕਰਨ ਲੱਗ ਗਿਆ, ਐਂ ਕਰਕੇ ਯਾਨੀ ਪੂਛ ਨਾਲ ਨਾ ਐਂ ਅਦਾਬ ਕਰਨ ਲੱਗਾ ਸਲਾਮ। ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਯਾਰ ਬਾਬਾ ਜਾ। ਕਹਿੰਦਾ ਮੇਰੇ ਨਾਲ ਵਾਕਿਆ ਹੋਇਆ ਵਾ। ਮੈਂ ਕਿਹਾ ਬੜੀ ਗੱਲ ਆ ਯਾਰ, ਮੈਂ ਉਹਨੂੰ ਅਸੀਂ ਨਾ ਉਹ ਬਾਬਾ ਨਾ ਬਾਬਾ ਉਹ ਤਾਂ ਕੋਈ ਅੱਜ ਬੜੇ ਵਾਕਿਆ ਵਾ, ਉਹਦੀ ਬੜੀ ਸਿਆਣੀ ਉਮਰ ਆ ਨਾ 120 ਸਾਲ ਦਾ, ਹਜੇ ਪੂਰਾ ਫਿੱਟ ਵਾ, ਆਪਣਾ ਕੰਮ ਸ਼ੰਮ ਕਰਦਾ, ਪੱਠੇ ਪੜ੍ਹਦਾ, ਅਤੇ ਤੁਹਾਨੂੰ ਕਿਤੇ ਲਿਆਵਾਂਗੇ ਪਿੰਡ, ਉਹਦੇ ਕੋਈ ਇੱਦਾਂ ਦੀਆਂ ਗੱਲਾਂ ਹੋਰ ਤੁਹਾਨੂੰ ਮੈਂ ਸੁਣਾਊਂਗਾ, ਅਤੇ ਬੜਾ ਮਜ਼ਾ ਆਊਗਾ। ਠੀਕ ਹੈ ਜੀ, ਬਾਕੀ ਅੱਲਾ ਕਰੇ ਕੋਈ ਹੋਰ ਤੁਹਾਨੂੰ ਗੱਲ ਫਿਰ ਸੁਣਾਵਾਂਗੇ ਜ਼ਰੂਰ, ਚੰਗੀਆਂ ਲੱਗੀਆਂ ਤਾਂ ਦੱਸਿਓ, ਅਤੇ ਤੁਹਾਨੂੰ ਵੀ ਹੋਰ ਸੁਣਾਵਾਂਗੇ, ਅੱਜ ਇੰਨਾ ਹੀ ਕਾਫੀ ਆ।